ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ i20 ਦੀ ਗੱਡੀ ਦੀ ਸੀਟ ਕਵਰ ਦੀ ਫਿਟਿੰਗ ਅਤੇ ਮੈਟਿੰਗ ਇਸ ਦੇ ਵਿੱਚ 3D ਮੈਟਿੰਗ ਹੋ ਰੱਖੀ ਹੈ ਜੀ, ਜਿਸ ਨੂੰ ਕਿ ਬਿਲਕੁਲ ਵੀ ਸਿਲਾਈ ਦੀ ਜ਼ਰੂਰਤ ਨਹੀਂ ਪੈਂਦੀ। ਇਹ ਇਸ ਤਰ੍ਹਾਂ ਹੀ ਆਉਂਦੀ ਹੈ ਅਤੇ ਇਸ ਨੂੰ ਫਿਟਿੰਗ ਕਰ ਦਿੱਤਾ ਜਾਂਦਾ ਹੈ। ਇਸ ਨੂੰ ਸਾਫ਼ ਕਰਨ ਲਈ ਵੀ ਤੁਸੀਂ ਇਸ ਨੂੰ ਖੋਲ੍ਹ ਕੇ ਸਾਫ਼ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ। ਇਹ ਉਸੇ ਹੀ ਗੱਡੀ ਦੀਆਂ ਸੀਟਸ ਨੇ ਜਿਨ੍ਹਾਂ ਨੂੰ ਆਪਾਂ ਅੱਜ ਸੀਟ ਕਵਰ ਪਾਉਣੇ ਨੇ। ਆਹ ਸ਼ੌਪ ਹੈ ਜੀ ਆਪਣੀ। ਚਲੋ ਆਓ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਇਹ ਸਾਡੇ ਭਾਜੀ ਇਸ ਦੀ ਫਿਟਿੰਗ ਕਰ ਰਹੇ ਨੇ ਜੀ। ਸਾਰੇ ਸੀਟ ਕਵਰ ਤਿਆਰ ਨੇ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ ਜੀ।